सो हेलो गाइस, वेलकम बैक टू माय न्यू ब्लॉग। तो आप अज चले अजे के 24 तरीक तो आप चले अज यूनिवर्सिटी PAU मेले से, किसान मेले से चले हैं। तो तुम भी देखो अगे मेरे ना जा रहा है करवीर, तो आप चलते हैं उन्होंने घरों चकते हैं, फिर तो अगे चलते हैं मेले कहने। तो जी चीज़ों के रिव्यू की वीडियो होगी वो मेरे दूजे चैनल पर, वह चैनल का लिंक डिस्क्रिप्शन आ। तो ये सिर्फ आप जो मेले से घूमेंगे वह दिखावे, जो रिव्यू होगा वो आऊगा। तो जरूर देखो तुम वो भी चैनल से रिव्यू चीज़ों का, जी जी चीज़ों का रिव्यू करा आप देख जरूर। तो चलते हैं फिर अगर वाद चैनल में सबसक्राइब कर लो वीडियो शुरू होने तो पहले। लो जी चलें फिर आप मेले दिन बैग बैग भाई फिर मुंडा चक लिया पट्ठे के खड़ के, आप मैक मूक ला लिया हूँ, तो देखते हैं बाकी साउंड क्वालिटी कैसी आँगी है। बाकी चलते हैं चक्कर चुक्कर जो होना लिपड़ी चलो मिलते हैं मेरा ग्राज। बाकी चलते अगे वाले वादे हाँ मीह के मेला देखना कोई लोगों का, मोटर खड़ाने आप किसी पास अच्छे मिल गए इधर चले आए। स्पैशल अपने अपॉर्चुनिटी मिलती है मोटर लै जाओ उठा खड़ावे आप इधर रखा देखा देखा टेटा जहाँ कर फोन इतने रोक दें कटान वेला पहला आप मोटर कढ़ाई गए इधर ट्रैक्टर ट्रूटर इधर कढ़ा दें कर दे। आप पहुँच गए यूनिवर्सिटी हम तो मोटर दिता कढ़ा चलते अंदर हम ला ला वीर मार मूल तो मीह पैंता हूँ छतरी कटी इन्होंने छतरी लै गया जी आप हम तो बाकी अगे जाके करते हैं कंटिन्यू कर ली हूँ छतरी कट ली आप छतरी लेने तो मोटर दिता ला पार्किंग पर सारे करके आई देगा कि मीह पैंता गा कि अपन पता होना भी मीह मौसम खरीद लें खोल खोल जा इस बार मार्केट च करतार स्पैशल उभरिया करतार ट्रैक्टर से भी पहुंचे ने ऐसा अंदर दिखा सू किसान मेला
ਪਹੁੰਚ ਚੁੱਕੇ ਹਾਂ ਆਪਾਂ ਜਿਵੇਂ ਤੁਸੀਂ ਦੇਖ ਰਹੇ ਹਾਂ ਜੀ ਘੁੰਮ ਘੁੰਮ ਕੇ ਆਏ ਹਾਂ ਬਾਜ਼ਾਰਾਂ ਵਿੱਚ ਦੀ ਅਤੇ ਜਿਹੜੀ ਬਾਕੀ ਜਿਹੜੀ ਆਪਾਂ ਰਿਵਿਊ ਜੇ ਕਰਾਂਗੇ ਬਾਕੀ ਜੇ ਇਨਫੋਰਮੇਸ਼ਨ ਦੇਵਾਂਗੇ ਟਰੈਕਟਰਾਂ ਦੀ ਦੂਜੇ ਚੈਨਲ 'ਤੇ ਆਊਗੀ ਇਹ ਤਾਂ ਸਿਰਫ ਆਪਾਂ ਦਿਖਾਵਾਂਗੇ ਚੀਜ਼ਾਂ ਨੂੰ ਅਤੇ ਅੱਗੇ ਪੁਲਿਸ ਵਾਲੇ ਖੜ੍ਹੇ ਨੇ ਗੁਲਾਬੀਆਂ ਗੁਲਾਬੀਆਂ ਲਈ ਆਦੀ ਸਤਰੀਆਂ ਤੁਸੀਂ ਟਰੈਕਟਰ ਵਾਲਿਆਂ ਦੀ ਲੈ ਲਈ ਹੋਣਗੀਆਂ ਅਤੇ ਇੱਧਰ ਜਗਤਜੀਤ ਜਾਊਂਡ ਯਾਰ ਇੰਡੀਅਨ ਪ੍ਰੀਤ ਅਤੇ ਬਾਕੀ ਅੰਦਰ ਦਿਖਾਉਂਦੇ ਤੁਹਾਨੂੰ ਅੰਦਰ ਸਟਾਲ ਲੱਗੇ ਹੋਏ ਨੇ ਇਹਨਾਂ ਦੀਆਂ ਇਹ ਆ ਕਿਸਾਨ ਮੇਲਾ 2022 ਜੀ ਆਪਾਂ ਪਹੁੰਚ ਚੁੱਕੇ ਹਾਂ ਜਿਵੇਂ ਕਿ ਤੁਸੀਂ ਦੇਖ ਰਹੇ ਹਾਂ ਪਰ ਥੱਲੇ ਗਚਲ ਮਚਿਆ ਪਿਆ ਮੀਂਹ ਖਰਾਬ ਕਰ ਦਿੰਦਾ ਜਿਹੜਾ ਮੇਲਾ ਹਮੇਸ਼ਾ ਹੀ ਐਂ ਹੁੰਦਾ ਅੱਗੇ ਵੀ ਜਿਹੜਾ ਮੀਂਹ ਆ ਖਰਾਬ ਕਰਦਾ ਪਹਿਲਾਂ ਆਪਾਂ ਗੇੜਾ ਦਿੰਦੇ ਹਾਂ ਫਿਰ ਆਪਾਂ ਸਟੋਲ 'ਤੇ ਆਪਾਂ ਉਹ ਕਰਾਂਗੇ ਅਤੇ ਪਹਿਲਾਂ ਤੁਹਾਨੂੰ ਸਟਾਲਾਂ ਹੀ ਦਿਖਾਉਂਦੇ ਕਿਹੜੀ ਕਿਹੜੀ ਲੱਗੀ ਆ ਇੱਧਰ ਸਵੈਨ ਦੀ ਲੱਗੀ ਆ ਅਤੇ ਇਹ ਤਾਂ ਜਿਹੜੇ ਅੰਦਰ ਦੀ ਬੈਕਗਰਾਊਂਡ ਆਪਾਂ ਦੂਜੇ ਚੈਨਲ 'ਤੇ ਪਾਵਾਂਗੇ ਜਦੋਂ ਆਪਾਂ ਸਟਾਲ 'ਤੇ ਜਾਵਾਂਗੇ ਅਤੇ ਇੱਧਰ ਰਾਜਾ ਜੀ ਆਪਣੇ ਅਹਿਮਦਗੜ੍ਹ ਮੰਡੀ ਵਾਲੇ ਆ ਗਏ ਅਤੇ ਇਹਦਾ ਤੁਹਾਨੂੰ ਰਿਵਿਊ ਬਾਅਦ 'ਚ ਕਰਦੇ ਹਾਂ ਅਤੇ ਇਹਦੇ ਬੁਲਟ ਵੀ ਰੱਖਿਆ ਇਹਨਾਂ ਲੱਕੀ ਡਰਾ ਵਿੱਚ ਜਿਹੜਾ ਬੁੱਕ ਕਰਾਊਗਾ ਅਤੇ ਲੱਕੀ ਡਰਾ ਵਿੱਚ ਬੁਲਟ ਆ ਰਾਜਾ ਜੀ ਇੰਪਲੀਮੈਂਟ ਬਣਾਉਂਦੇ ਨੇ ਛੋਟੇ ਰੂਟਾਵੀਟਰ ਅਤੇ ਛੋਟੇ ਟਰੈਕਟਰ ਵਾਲਾ ਕੰਮ ਸਾਰਾ ਪ੍ਰੋਪਰ ਟਰੈਕਟਰ ਵਾਲਾ ਕੰਮ ਕਰਦੇ ਨੇ ਰੂਟਾਵੀਟਰ ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਇਹਨਾਂ ਜਿਵੇਂ ਸਾਰੇ ਇੰਪਲੀਮੈਂਟ ਪਏ ਨੇ ਸਾਰੇ ਚੀਜ਼ਾਂ ਦੇ ਮਗਰ ਲੱਗ ਜਾਂਦੇ ਨੇ ਬੀਜਣ ਵਾਲੀ ਮਸ਼ੀਨ ਲੱਗਦੀ ਆ ਅਤੇ ਪੰਪ ਪੁੰਪ ਵੀ ਬਣਾਉਂਦੇ ਨੇ ਸਪਰੇਅ ਵਾਲੇ ਅਤੇ ਦਰੱਖਤ ਲਾਉਣ ਵਾਲੇ ਬੂਟੇ ਲਾਉਣ ਵਾਲੀ ਡਰਿੱਲ ਮਸ਼ੀਨਾਂ ਮੂਹਰੇ ਗਾਣੇ ਚੱਲਦੇ ਆਪਾਂ ਮਾੜਾ ਬੰਦ ਹੀ ਕਰ ਦਿੰਦੇ ਹਾਂ ਕਾਪੀਰਾਈਟ ਆ ਜਾਊਗਾ ਅਤੇ ਇੱਧਰ ਆ ਗਏ ਜਰਨੇਟਰ ਜਰਨੇਟਰ ਸਪਰੇ ਪੰਪ ਛੋਟੇ ਇੰਜਣ ਸਾਈਲੈਂਟ ਇੰਜਣ ਮੋਟਰਾਂ ਜਰਨੇਟਰ ਅਤੇ ਬਾਕੀ ਚੀਜ਼ਾਂ ਦਾ ਰਿਵਿਊ ਆਪਾਂ ਬਾਅਦ 'ਚ ਹੀ ਕਰਾਂਗੇ ਪਹਿਲਾਂ ਆਪਾਂ ਤੁਹਾਨੂੰ ਮੋਟਾ ਮੋਟਾ ਦਿਖਾ ਦਿੰਦੇ ਹਾਂ ਚਾਰਜਰ ਅਤੇ ਦੇਖੋ ਸਾਈਲੈਂਟ ਇੰਜਣ ਆਏ ਸਟਾਰਟ ਹੋਇਆ ਹੁਣ ਅਤੇ ਅੱਗੇ ਚੱਲਦੇ ਹਾਂ ਆਪਾਂ ਅੱਗੇ ਵੱਧਦੇ ਹਾਂ ਆਲੂ ਲਾਉਣ ਵਾਲੀ ਮਸ਼ੀਨਾਂ ਨੇ ਅਤੇ ਆਲੂ ਵਾਲੀ ਮਸ਼ੀਨਾਂ ਨੇ ਅਤੇ ਬਾਕੀ ਜਿਹੜਾ ਇਹਨਾਂ ਦਾ ਬੈਕਗਰਾਊਂਡ ਆਪਾਂ ਬਾਅਦ 'ਚ ਦੇਵਾਂਗੇ ਆ ਗਏ BCS ਇਹ ਵੀ ਰੂਟਾਵੀਟਰ ਤਿਆਰ ਕਰਦੇ ਨੇ ਛੋਟੇ ਔਲ ਫਿਲੀਮੈਂਟ ਇਹਨਾਂ ਦਾ ਵੀ ਪੈਂਦੇ ਨੇ ਔਲ ਫਿਲੀਮੈਂਟ ਪਏ ਨੇ ਇਹਨਾਂ ਦੇ ਛੋਟਾ ਰੂਟਾਵੀਟਰ ਪੰਪ ਸਪਰੇਅ ਵਾਲਾ ਹਲ ਐਂਡੀ ਬਲਾਓ ਅਤੇ ਛੋਟੇ ਛੋਟੇ ਹਲ ਇਹਨਾਂ ਦੇ ਖਾਸੇ ਨੇ ਇਹਨਾਂ ਦੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਹ ਚੀਜ਼ ਆਈ ਸੀਗੀ ਜੀ ਤਾਂ ਬਾਈ ਬੈਠਾ ਇਹ ਆ ਜਿਹਦੀ ਕਣਕ ਹਰਾ ਜਿਹੜਾ ਕੋ ਮਰਜ਼ੀ ਵੱਢ ਲਓ ਅਤੇ ਉਹ ਆ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਇੱਧਰ ਆ ਗਏ ਜਗਤਜੀਤ ਸੁਪਰ ਸੀਡਰ ਦੇਖੋ ਪਹਿਲਾਂ ਤਾਂ ਇਹਨਾਂ ਨੇ ਤੁਸੀਂ ਕਿਵੇਂ ਲਾਏ ਹੋਏ ਨੇ ਅਤੇ ਉੱਧਰ ਮਸ਼ੀਨ ਦੇਖੋ ਤੁਸੀਂ ਡਿਸਪਲੇ 'ਤੇ ਘੁੰਮ ਰਹੀ ਆ ਇਹ ਆ ਜਗਤਜੀਤ ਇੰਡੀਆ ਦਾ ਟੌਪ ਬ੍ਰੈਂਡ ਬਣ ਗਿਆ ਹੁਣ ਇਹ ਦਾਤੀਆਂ ਦਾ ਕੰਮ ਕਰਦੇ ਹੁੰਦੇ ਜੀ ਇਹ ਟੀਮ ਅਤੇ ਰਿਵਿਊ ਇਹਨਾਂ ਦਾ ਵਾਧੋ ਕਰਦੇ ਹਾਂ ਪਹਿਲਾਂ ਸੰਧੂ ਇੰਪਲੀਮੈਂਟ ਇਹਨਾਂ ਦੇ ਤਵੀਆਂ ਐਮ ਬੀ ਬਲਾਓ ਅਤੇ ਆਹ ਵੀ ਤਵੀਆਂ ਨੇ ਹਲ ਹਲ ਇਹਨਾਂ ਦਾ ਸੰਗਰੀ ਵਾਲੇ ਟੈਪ ਨੇ ਅਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਇਹ ਆ ਗਏ ਗਰਵਾਜ ਇਹ ਆ ਗਰਵਾਜ ਵਾਲਿਆਂ ਦੀ ਪਹਿਲਾਂ ਆਵਾਜ਼ ਆਉਂਦੀ ਯਾਰ ਵਿੱਚ ਬੰਦ ਕਰਤੀ ਪਹਿਲਾਂ ਅਤੇ ਆਵਾਜ਼ ਹੋ ਗਈ ਹਟ ਜਾ ਬੰਦ ਹੋ ਗਈ ਅਤੇ ਇਹਨਾਂ ਦਾ ਹੈਗਾ ਕੰਪਿਊਟਰ ਲੇਜ਼ਰ ਕਰਾ ਅਤੇ ਇਹਨਾਂ ਨੇ ਰੱਖਿਆ ਇਹ ਕੂਪਨ ਵਿੱਚ ਗਰਵਾਜ ਕੂਪਨ ਦਾ ਸ਼ੁਕਰ ਸੀਟਰ ਬੁੱਕ ਕਰਵਾਉਣ 'ਤੇ ਐੱਲ ਸੀ ਡੀ ਫਰੀ ਆਓ ਦੇਖ ਸਕਦੇ ਹੋ ਵੀ ਗਰਵਾਜ ਦਾ ਸੁਪਰ ਸੀਟਰ ਦਾ 12 ਫੁੱਟਾਂ ਇਹਨੂੰ ਮਗਰ ਵੀ ਦਿਖਾਉਂਦੇ ਹਾਂ ਬੁੱਕ ਕਰਵਾਉਣ 'ਤੇ ਤੁਸੀਂ ਪਾਓਗੇ ਐੱਲ ਡੀ ਫਰੀ ਇਹ ਗਰਵਾਜ ਦਾ ਸੁਪਰ ਸੀਟਰ ਤਾਂ ਇੱਧਰ ਤੁਹਾਨੂੰ ਜਗਤਜੀਤ ਤੁਹਾਨੂੰ ਜਿਵੇਂ ਪਹਿਲਾਂ ਦੱਸ ਕੇ ਜਿਹੜਾ ਵੀ ਜਗਤਜੀਤ ਵਾਲੇ ਆਲ ਇਨ ਇੰਡੀਆ ਫੇਮਸ ਨੇ ਅਤੇ ਇਹਨਾਂ ਜਗਤਜੀਤ ਦਾ ਮਾਡਲ ਤਿਆਰ ਕਰਿਆ ਗਿਆ ਸੁਪਰ ਸੀਟਰ ਮਾਡਲ ਤਿਆਰ ਕਰਿਆ ਇਹਨਾਂ ਅਤੇ ਉੱਪਰ ਇਹਨਾਂ ਡਿਸਪਲੇ ਲਾਈ ਆਈ ਯਾਰ ਸੁਪਰ ਸੀਟਰ ਦੀ ਅਤੇ ਇਹਨਾਂ ਜਗਤਜੀਤ ਦਾ ਇੱਧਰ ਆ ਗਿਆ ਜੀ ਗਹੀਰ ਇਹਨਾਂ ਦਾ ਵੀ ਇੰਪਲੀਮੈਂਟ ਹੀ ਨੇ ਸਾਰੇ ਆਹ ਗੰਨੇ 'ਚ ਫੇਰ ਨਾਲ ਇੰਪਲੀਮੈਂਟ ਅਤੇ ਰੂਟਾਵੀਟਰ ਲੇਜ਼ਰ ਕਰਾ ਸੁਪਰ ਸੀਟਰ ਇਹਨਾਂ ਦਾ ਵੀ ਇਹੀ ਬਣਾਉਂਦੇ ਨੇ ਸਪਰੇਅ ਪੰਪ
ਤੇ ਬਾਕੀ ਜਿਵੇਂ ਤੁਹਾਨੂੰ ਮੈਂ ਦੱਸੀ ਜਾਂਦਾ ਜਿਹੜੀ ਦੂਜੀ ਰਿਵਿਊ ਦੀ ਵੀਡੀਓ ਆਊਗੀ ਉਹ ਦੂਜੇ ਚੈਨਲ 'ਤੇ ਆਊਗੀ ਆਪਣੇ ਅਤੇ ਚੰਗੇ ਤਰੀਕੇ ਨਾਲ ਰਿਵਿਊ ਕਰਾਂਗੇ ਚੀਜ਼ਾਂ ਦਾ ਅਤੇ ਉਹ ਦੂਜੇ ਚੈਨਲ 'ਤੇ ਆਊਗੀ ਉਹ ਜ਼ਰੂਰ ਦੇਖੋ ਜਿਹਨੇ ਕੈਬਨ ਤਿਆਰ ਕਰਾਉਣਾ ਅਤੇ ਉਹ ਆ ਗਏ ਨੇ ਗੋਲਡ ਸਟਾਰ कुदरती सोमे विभाग ये कॉलेज वालों यूनिवर्सिटी वालों ही लाए जाते हैं स्टॉल वक् वक् चीज़ा देने वक् वक् जानकारियां मिलती इन्हों तो बाकी इधर चलते हैं पहले पंजाब के मुख्यमंत्री साहब उरे आए थे तो यह स्टेज आ मेन स्टेज आ इधर ट्रैक्टर स्टॉलों ने इधरले पास लगी है स्टेज ये जिवें तुम देख सकते इधर स्टॉल लगे ने वक् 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 इंप्लीमेंट वक् वक् कंपनिया की तो बाकी चलते आप होर घूमते हैं मॉडल्स मिट्टी दे मॉडल्स दिखाने अगे दिखाने मीह पैंदा तो ये करके मीह पैन करके भीड़ भी बहुत ज़्यादा घट आट होने करके अं दौड़ रहे हैं इधर सड़क पर क्योंकि नहीं तो कल तो पैर धरना था नहीं कल मौसम भी वधिया सी ते अज मौसम कणी पै रही है तो यदि छतरी लेती है मैं छतरी तो बाहर होकर वीडियो बना क्योंकि मेरा सिर छतरी से लगी जाता बार बार तो बाकी हम आप चलते पशु विभाग नहीं उधर जाके दिखाने सू पशु विभाग तो इधर भी सारे स्टॉलों ही ने चीज़ें वक् वक् खाण पीन ज रस्सियाँ रस्सियाँ जिम्मे तुम दिखाया वह तो इतने रस्सियाँ क्योंकि पशु डिपार्टमेंट है इधर वह रस्सियाँ वाला ही आगा जाके बी वाला स्टोर भी आता बी वाला स्टोर नहीं जाना इधर बी मिलते हैं तो उधर बी वाले जिन्हें भी चलते उधर दिखाने तुम पुराने जोड़े पुराने संद से जोड़े होंगे जी उत्थे पे ने तो वो दिखाने तुम अगर जाकर मैं तुम दिखाई चलते अपना मार्केट नाल खाण पीन वाले स्टॉल मार्केट तो भाई उन्हें उधर बी ले आते हैं कणक का नवा बी आया हों सब्जियां का कोई बी आया हों सारा बी विभाग चलते अपना हम थोड़ा उधर दिखाने जिता बी मिलता नवा बी लेके आए भाई उन्हें इधर सारे बी लाइन बहुत वड्डी लगी हुई बी वाले भी जी देखो सारे ना वध पंजाब के लोग इधर बी वाले डिपार्टमेंट वध वध चस करते हैं क्योंकि इधर जो नवे नवे सौदे होंगे ने बिल बी सौदे होंगे ने जां कोई सुधार कराया जां नवी कोई वरायटी तैयार करी जांदी सारा कुछ मिलता इत्थों यूनिवर्सिटी वाले जिवें भाई उन्हें सिर ते धरी आते हैं लो जी इधर थोड़ा सू खेती के पुराने संदे जोड़े बलदा मगर पा के काम किया जाता जी वो संदे आ जिमें सुहागे के तौर पर वरता जाता होगा वह पंजा आ गया वह पलाओ आ गया वह हल आ गए वह हाली आ गई वह दो हल आ गए वह शिंगल हल पलाओ आ गया ये जिमें जिमें सुधार हों गया वह चीज़ा ने वह वीर लाने वाला ढोल पिया वो भी तवियां हाल ने वो कोई हो स्परिंग मूंग टाइप ने गोल बने हुए ने तो इधर आ गया बटन जिंदा जिन्हें तुम वो देख सकते हो तो बीजने वाली मशीन आ इतने पंजाबी विरसा पुराना तो इधर बी वाले स्टोर ने जिन्हें बी जिन्होंने बी लेना आप कोई बी लै नहीं रहे क्योंकि भीड़ बहुत आ मीह पै रहे इस खड़ना बहुत औखा तो जिम्मे तुम देख रहे हो थोड़ा आह चीज़ा दिखाने वास्ते इतने पहुंचे जी
ਤਾਂ ਨਵੀਂ ਨਵੀਂ ਵੀਡੀਓ ਦੇਖਣ ਲਈ ਆ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਦਿਓ ਅਤੇ ਆਪਾਂ ਚੱਲਦੇ ਹਾਂ ਹੁਣ ਵੀ ਸਟੋਰੀ ਸਾਰਾ ਮੇਲਾ ਜੀ ਜੱਖਣਾ ਵੱਢੀ ਗਈ ਵੇਲੇ ਦੀ ਆ ਪਰ ਅਸੀਂ ਤਾਂ ਮੇਲਾ ਦੇਖ ਲਿਆ ਥੋੜ੍ਹਾ ਘਣਾ ਹੀ ਰਹਿੰਦਾ ਅਤੇ ਹੁਣ ਮੀਂਹ ਤੇਜ਼ ਹੋ ਗਿਆ ਸਾਡੇ ਕੋਲ ਛੱਤਰੀ ਹੈਗੀ ਆ ਐਂ ਅਸੀਂ ਤਾਂ ਜਾਮ ਪੂਰਾ ਕਰਕੇ ਤੁਰੀਦਾ ਘਰੋਂ ਬਸ ਸਾਹਿਬ 'ਤੇ ਵੀ ਪਾ ਲਈਏ ਅਤੇ ਚਲੋ ਚੱਲਦੇ ਹਾਂ ਆਹ ਚੱਲਦੇ ਹਾਂ ਜੀ ਛੱਤਰੀ ਸਾਡੇ ਕੋਲ ਹੈ ਅਤੇ ਮੈਂ ਦੇਖਦਾ ਤੁਰੀ ਚੱਲਦੇ ਹਾਂ ਮਾਹੌਲ ਹੁਣ ਉੱਧਰ ਇੱਧਰ ਦਾ ਉਹ ਨੇ ਬੂਟਿਆਂ ਬਾਟਿਆਂ ਵਾਲੇ ਇੱਧਰ ਸਾਰੇ ਫਲ ਬੂਟੇ ਖਰੀਦ ਸਕਦੇ ਜੇ ਅਸੀਂ ਫਲ ਬੂਟੇ ਲੈਣੇ ਆ ਕੋਈ ਵੀ ਤਰ੍ਹਾਂ ਦੇ ਕਿੰਨੂ ਅਮਰੂਦ ਬਸ ਸਾਰੇ ਕੁਛ ਮਿਲਦਾ ਇੱਥੋਂ ਇੱਧਰ ਡਿਪਾਰਟਮੈਂਟ ਆ ਸਾਰਾ ਇੱਧਰ ਸਪਲਾਈ ਲੈ ਸਕਦਾ ਤੁਸੀਂ ਜੇ ਤੁਹਾਡਾ ਬੂਟਾ ਸੁੱਕਦਾ ਕੋਈ ਚੀਜ਼ ਬਾਰੇ ਕੋਈ ਫਲਾਂ ਬਾਰੇ ਇਹ ਜਾਣਕਾਰੀ ਮਿਲਦੀ ਹੈ ਇੱਥੇ ਮੀਂਹ ਦਾ ਪ੍ਰਕੋਪ ਜ਼ਿਆਦਾ ਤੇਜ਼ ਹੋ ਗਿਆ ਇੱਧਰ ਦੇਖਦੇ ਬੂਟੇ ਮਿਲਦੇ ਅਤੇ ਆਪਾਂ ਚੱਲੀ ਜਾ ਰਹੇ ਹਾਂ ਚਲੋ ਚਾਲ ਚਲੋ ਚਾਲ ਆਹ ਲੈ ਗਏ ਚੈੱਕ ਕਰੋ ਜੀ ਮੀਂਹ ਕਿੰਨਾ ਆ ਗਿਆ ਅਸੀਂ ਤਾਂ ਆਸਰਾ ਲੈ ਲਿਆ ਕਿਉਂਕਿ ਛੱਤਰੀ ਸਾਡੀ ਹੁਣ ਕੰਮ ਕਰਨ ਨੂੰ ਹਟ ਗਈ ਸੀ ਦੋ ਜਣੇ ਛੱਤਰੀ ਪਹਿਲਾਂ ਕੰਡ ਮੀਂਹ ਜੀ ਕੱਲ੍ਹ ਤਾਂ ਚੱਲੀ ਜਾਂਦਾ ਜੀ ਅਤੇ ਹੁਣ ਨਹੀਂ ਚੱਲਦਾ ਹੁਣ ਮੀਂਹ ਤੇਜ਼ ਹੋ ਗਿਆ ਅਤੇ ਅਸੀਂ ਤਾਂ ਹੀ ਬਹਿ ਗਏ ਮੇਲਾ ਜੇ ਸੰਘਰਸ਼ ਨਹੀਂ ਕਰਿਆ ਫਿਰ ਮੇਲਾ ਦੇਖਿਆ ਕਹਦਾ ਇਹ ਆ ਮੇਲਾ ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਮੇਲਾ ਦੇਖ ਸਕਦੇ ਚਕਲ ਚਕਲ ਹੋਈ ਪਈ ਆ ਬੂਟਾਂ ਲੋਕਾਂ ਦੇ ਹੱਥਾਂ 'ਚ ਨੇ ਇਹ ਆ ਮੇਲਾ ਮੇਲਾ ਯੂਨੀਵਰਸਿਟੀ ਦਾ ਦੇਖੋ ਸ਼ਕਤੀਮਾਨ ਵਾਲਿਆਂ ਦਾ ਪਾਣੀ ਖੜ ਗਿਆ ਸ਼ਕਤੀਮਾਨ ਵਾਲੇ ਸਟਾਲ 'ਚ ਪਾਣੀ ਖੜਾ ਵੀਰੇ ਵੀਰੇ ਉਹ ਚੈੱਕ ਕਰੋ ਜੀ ਮੇਲਾ ਪਾਣੀ ਦੇਖੋ ਕਿਵੇਂ ਖੜਾ ਯੂਨੀਵਰਸਿਟੀ ਦਾ ਮੇਲਾ ਅਸੀਂ ਦੇਖ ਕੇ ਦਵਾਈ ਲੈ ਕੇ ਚੱਲੇ ਹੁਣ ਪਿੰਡ ਤੋਂ ਇੰਨਾ ਗਿੱਲਾ ਹੀ ਹੋਇਆ ਪਿਆ ਸਰੀਰ ਕੰਟੀਨਿਊ ਮੀਂਹ ਪਈ ਜਾਂਦਾ ਮਾੜਾ ਜਿਹਾ ਨਹੀਂ ਰੁਕਿਆ ਹੈਗਾ ਅਤੇ ਚੱਕਦਿਆਂ ਮੋਟਰਾਂ ਚੱਲਦਿਆਂ ਪਿੰਡ ਅਤੇ ਹਾਂਜੀ ਆਪਾਂ ਘਰ ਪਹੁੰਚ ਚੁੱਕੇ ਹਾਂ ਘਰ ਆਉਂਦੇ ਜਾਂਦੇ ਹਾਂ ਦੇਖੋ ਕਿਹੋ ਜਿਹਾ ਹਾਲ ਸੀ ਆਉਂਦੇ ਤਾਂ ਕਿਹੋ ਜਿਹਾ ਹਾਲ ਹੋ ਗਏ ਅਤੇ ਬੁਰਾ ਹਾਲ ਹੋ ਗਿਆ ਮਸਾਂ ਘਰ ਪਹੁੰਚਿਆ ਮੀਂਹ ਹੁਣ ਹਟਿਆ ਸਾਰਾ ਮੀਂਹ ਪੀ ਗਿਆ ਤੜਕੇ ਦਾ ਮੀਂਹ ਪੈਂਦਾ ਅਤੇ ਪੂਰਾ ਸਰੀਰ ਦੇਖੋ ਤੁਸੀਂ ਭਿੱਜੇ ਪਏ ਨੇ ਕੱਪੜੇ ਦੇਖੋ ਇੰਨਾ ਬੁਰਾ ਹਾਲ ਸੀਗਾ ਸਾਡੇ ਕੋਲ ਇੱਕ ਛੱਤਰੀ ਇੱਕ ਦੋ ਜਾਣੇ ਸੀ ਅਸੀਂ ਮਸਾਂ ਅਸੀਂ ਬਸ ਕੱਢੇ ਲਿਆ ਬਸ ਭੱਜ ਗਏ ਸੁੱਕ ਗਏ ਭੱਜ ਗਏ ਪੁੱਜ ਗਏ ਅਤੇ ਬਸ ਵਧੀਆ ਸੀ ਅਤੇ ਤੁਸੀਂ ਵੀ ਦੱਸਿਓ ਅਤੇ ਚੈਨਲ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ ਕਮੈਂਟ ਕਰ ਦਿਓ ਅਤੇ ਦਿਹਾੜੀਆਂ ਮਿੱਤਰਾਂ ਲਈ ਸ਼ੇਅਰ ਕਰ ਦਿਓ ਤੁਸੀਂ ਅਤੇ ਕਰਦੇ ਹਾਂ ਵੀਡੀਓ ਦਾ ਐਂਡ ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਲਾਈਕ ਸ਼ੇਅਰ ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਥੈਂਕ ਯੂ ਸੋ ਮੱਚ ਫੋਰ ਵਾਚਿੰਗ ਬਾਏ